ਕਿਹੜਾ ਪਿੰਡ ਈ ਤੇਰਾ? ਬਰਕੀ ਪਿੰਡ ਆ ਮੇਰਾ। ਬਰਕੀ ਪਿੰਡ ਨਹੀਂ ਹੈ? ਲੈ ਫੜ ਫਿਰ 50 ਹੀ ਲੈ, ਮੌਜਾਂ ਕਰ। ਹਾਂ ਨਖਾਪਣਿਆ ਬਿਮਾਰੀ ਪੈਣਿਆ ਉਤਰਿਆ, ਤੈਨੂੰ ਸ਼ਰਮ ਯਾ ਹੀ ਨਹੀਂ ਹੈਗੀ। ਸਾਰੀ ਦਿਹਾੜੀ ਸੁੱਤਾ ਰਹਿਣਾ ਤੇ ਤੂੰ ਵੀ ਕੰਮਕਾਰ ਕਰੇ ਤੇ ਘਰ ਦੇ ਹਾਲਾਤ ਨਾ ਸਿੱਧੇ ਹੋ ਜਾਣ। ਮਿਸਤਰੀਆਂ ਮਗਰ ਜਾਇਆ ਕਰ। ਆ ਮਿਸਤਰੀਆਂ ਮਗਰ ਮੈਂ ਹੀ ਜਾਣਾ, ਤੈਨੂੰ ਕਦ ਲਈ ਲਿਆਂਦਾ? ਤੇਰੇ ਪਿਓ ਨੂੰ ਮੈਂ ਪਹਿਲੇ ਪੁੱਛਿਆ ਹੀ ਵਿਆਹ ਕਰਨ ਤੋਂ ਪਹਿਲੇ ਸਹੀ ਤਰ੍ਹਾਂ ਮੰਗ ਲੈਂਦੀ ਹੈ ਨਾ। ਮੈਨੂੰ ਪਤਾ ਹੁੰਦਾ ਨਾ ਤੂੰ ਇਹੋ ਜਿਹਾ, ਮੈਂ ਤੈਨੂੰ ਕਦੀ ਮੂੰਹ ਹੀ ਨਾ ਲਾਂਦੀ। ਆ ਫੜ 350 ਹੋਇਆ ਸਾਰੀ ਦਿਹਾੜੀ। ਆ ਮੈਂ ਵੀ ਨਹੀਂ ਤੈਨੂੰ ਮੂੰਹ ਲਾਣਾ, ਮੈਂ ਤਾਂ ਸਿਰਫ ਤੇਰੀ ਕਮਾਈ ਦਾ ਕਰਕੇ ਲੈ ਕੇ ਆਇਆ ਵਾਂ। ਸਾਰਾ ਦਿਨ ਆ ਗਈ ਮੂੰਹ ਚੁੱਕ ਕੇ 350 ਕਮਾ ਕੇ। ਔਰ ਨਾਲ ਦੀ ਵੇਖੀ ਛਿੱਤੋ ਉਹ 2000 3000 2500 ਸਾਰਾ ਦਿਨ ਲੈ ਜਾਂਦੀ। ਤੂੰ ਸਾਰਾ ਦਿਨ ਕਿੱਥੇ ਫਿਰ ਕੇ ਆ ਜਾਂਦੀ ਹੈ? ਮੈਨੂੰ ਦੱਸਣਾ ਜਰਾ, ਤੂੰ ਸਾਰਾ ਦਿਨ ਕਿੱਥੇ ਫਿਰ ਕੇ ਆ ਜਾਂਦੀ?